ਸੂਰੀ ਨੂੰ ਜਿਹੜਾ ਸ੍ਰੀ ਗੁਰੂ ਰਾਮਦਾਸ ਦੇ ਘਰ ਸ੍ਰੀ ਹਰਿਮੰਦਰ ਸਾਹਿਬ ਦੇ ਉਲਟ ਬੋਲਦਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਪ੍ਰਤੀ ਅਪਸ਼ਬਦ ਬੋਲਦਾ ਜਾਂ ਸਮੇਂ ਸਮੇਂ 'ਤੇ ਸਿੱਖਾਂ ਪ੍ਰਤੀ ਆਪਣਾ ਜ਼ਹਿਰ ਫੁਕਲਦਾ ਉਹਨੂੰ ਬੰਦੇ ਦਾ ਪੁੱਤ ਬਣਾਉਣ ਵਾਸਤੇ ਇੱਥੇ ਆਏ ਸਾਂ ਅਸੀਂ ਉਹਨਾਂ ਚਿਰ ਇੱਥੇ ਖੜ੍ਹੇ ਹਾਂ ਜਿੰਨਾ ਚਿਰ ਇਹਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਪਰਚਾ ਦਰਜ ਨਹੀਂ ਹੁੰਦਾ ਜਦੋਂ ਗਿੱਦੜ ਦੀ ਮੌਤ ਆਉਂਦੀ ਆ ਨਾ ਉਦੋਂ ਪਿੰਡ ਵੱਲ ਨੂੰ ਭੱਜਦਾ ਇਹਦੀ ਹੁਣ ਮੌਤ ਜਿਹੜੀ ਆ ਨੇੜੇ ਵਾਜਾਂ ਮਾਰਦੀ ਪਤਾ ਨਹੀਂ ਕਿਹੜੇ ਸਿੰਘ ਨੇ ਸੇਵਾ ਕਰ ਦੇਣੀ ਇਹਦੀ ਔਰ ਅਸੀਂ ਗ੍ਰਿਫਤਾਰ ਕਰਵਾ ਕੇ ਫਿਰ ਇੱਥੋਂ ਮਿਲਾਂਗੇ ਸਮੇਂ ਸਮੇਂ ਜਦੋਂ ਵੋਟਾਂ ਨੇੜੇ ਆਉਂਦੀਆਂ ਉਦੋਂ ਹੀ ਸਭ ਕੋਲ ਬੇਅਬਦੀਆਂ ਦਾ ਮਾਹੌਲ ਜਿਹੜਾ ਪੈਦਾ ਹੁੰਦਾ ਆ ਸਿੱਖ ਧਰਮ ਅਤੇ ਸੰਤ ਜਰਨੈਲ ਸਿੰਘ ਖਾਲਸਾ ਪਿੰਡਾਂ ਵਾਲਿਆਂ ਦੇ ਖਿਲਾਫ਼ ਅਪਸ਼ਬਦ ਬੋਲਣ ਵਾਲੇ ਸੁਦੀਪ ਸੂਰੀ ਦੇ ਕਰਜ਼ੇ ਬਾਹਰ ਇੰਟਰਨੈਸ਼ਨਲ ਪੰਥਕ ਦਲ ਦੇ ਮੈਂਬਰਾਂ ਦੇ ਵੱਲੋਂ ਮੋਰਚਾ ਲਾ ਕੇ ਸੂਰੀ ਦੀ ਗ੍ਰਿਫਤਾਰੀ ਦੀ ਮੰਗ ਕਰਦਿਆਂ ਰੋਸ ਪ੍ਰਦਰਸ਼ਨ ਕਰਦਿਆਂ ਜਥੇਬੰਦੀ ਆਗੂ ਬਾਬਾ ਸਤਨਾਮ ਸਿੰਘ ਦੇ ਵੱਲੋਂ ਪੁਲਿਸ ਕਮਿਸ਼ਨ ਨੂੰ ਹਦਾਇਤ ਦਿੱਤੀ ਗਈ ਹੈ ਕਿ ਉਹ ਇਸ ਦੋਸ਼ ਤੇ ਜਲਦੀ ਬਣਦੀ ਕਾਰਵਾਈ ਕਰਨ ਨਹੀਂ ਤਾਂ ਉਹਨਾਂ ਚਿਰ ਇਹ ਧਰਨਾ ਇੰਝ ਹੀ ਲੱਗਿਆ ਰਹੇਗਾ ਇਸ ਸੰਬੰਧੀ ਗੱਲਬਾਤ ਕਰਦਿਆਂ ਜਥੇਬੰਦੀ ਦੇ ਧਾਰਮਿਕ ਆਗੂ ਬਾਬਾ ਸਤਨਾਮ ਸਿੰਘ ਜੀ ਵਲੀਆਂ ਦੇ ਅਨੁਸਾਰ ਸੁਦੀਪ ਸੂਰੀ ਹਿੰਦੂ ਸਿੱਖ ਭਾਈਚਾਰੇ ਦੇ ਨਾਮ ਤੇ ਪਾਲ ਪਾਉਣ ਦਾ ਕੰਮ ਕਰ ਰਿਹਾ ਜਿਸ ਦੇ ਚੱਲਦਿਆਂ ਉਸ ਨੂੰ ਕਈ ਵਾਰ ਰੋਕਿਆ ਵੀ ਗਿਆ ਹੈ ਪਰ ਉਹ ਹੁਣ ਫਿਰ ਤੋਂ ਸਿੱਖ ਧਰਮ ਅਤੇ ਸੰਤ ਜਰਨੈਲ ਸਿੰਘ ਖਾਲਸਾ ਪਿੰਡਾਂ ਵਾਲਿਆਂ ਦੇ ਖਿਲਾਫ਼ ਅਪਸ਼ਬਦ ਬੋਲ ਕੇ ਮਾਹੌਲ ਖਰਾਬ ਕਰ ਰਿਹਾ ਜਿਸ ਦੇ ਚੱਲਦਿਆਂ ਅੱਜ ਅਸੀਂ ਉਸ ਦੀ ਕੋਠੀ ਘੇਰਨ ਪਹੁੰਚਿਆ ਜਿੱਥੇ ਪੁਲਿਸ ਵੱਲੋਂ ਸਾਨੂੰ ਰੋਕ ਕੇ ਕਾਰਵਾਈ ਕਰਨ ਦਾ ਆਸ਼ਵਾਸਨ ਦਿੱਤਾ ਗਿਆ ਹੈ ਪਰ ਜਦੋਂ ਤੱਕ ਕਾਰਵਾਈ ਨਹੀਂ ਹੁੰਦੀ ਅਸੀਂ ਇੱਥੇ ਮੋਰਚਾ ਲਗਾ ਹੀ ਰੱਖਾਂਗੇ ਦਾਸ ਬਾਬਾ ਸਤਨਾਮ ਸਿੰਘ ਵੱਲੀਆਂ ਪੰਜਾਬ ਪ੍ਰਧਾਨ ਧਾਰਮਿਕ ਵਿੰਗ ਇੰਟਰਨੈਸ਼ਨਲ ਪੰਥਕ ਦਲ ਬਾਨੀ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਅਸੀਂ ਅੱਜ ਦਾ ਪ੍ਰੋਟੈਸਟ ਜਿਹੜਾ ਆ ਕੋਈ ਧਰਨਾ ਨਹੀਂ ਪ੍ਰੋਟੈਸਟ ਨਹੀਂ ਕਰਨ ਆਏ ਇੱਕ ਸੂਰੀ ਨੂੰ ਜਿਹੜਾ ਸ੍ਰੀ ਗੁਰੂ ਰਾਮਦਾਸ ਦੇ ਘਰ ਸ੍ਰੀ ਹਰਿਮੰਦਰ ਸਾਹਿਬ ਦੇ ਉਲਟ ਬੋਲਦਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਪ੍ਰਤੀ ਅਪਸ਼ਬਦ ਬੋਲਦਾ ਜਾਂ ਸਮੇਂ ਸਮੇਂ 'ਤੇ ਸਿੱਖਾਂ ਪ੍ਰਤੀ ਆਪਣਾ ਜ਼ਹਿਰ ਉਗਲਦਾ ਉਹਨੂੰ ਬੰਦੇ ਦਾ ਪੁੱਤ ਬਣਾਉਣ ਵਾਸਤੇ ਇੱਥੇ ਆਏ ਸਾਂ ਅਤੇ ਇਸ ਕਰਕੇ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਇੱਥੇ ਰੋਕਿਆ ਹੋਇਆ ਆ ਕਿਉਂਕਿ ਉਹਦੇ ਬਿਲਕੁਲ ਘਰ ਦੇ ਨਜ਼ਦੀਕ ਇੱਥੇ ਆਏ ਹਾਂ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ FIR ਦਰਜ ਕਰਕੇ ਅਤੇ ਇਹਨੂੰ ਗ੍ਰਿਫਤਾਰ ਕੀਤਾ ਜਾਊਗਾ ਅਸੀਂ ਉਹਨਾਂ ਚਿਰ ਇੱਥੇ ਖੜ੍ਹੇ ਹਾਂ ਜਿੰਨਾ ਚਿਰ ਇਹਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਪਰਚਾ ਦਰਜ ਨਹੀਂ ਹੁੰਦਾ ਔਰ ਅਸੀਂ ਗ੍ਰਿਫਤਾਰ ਕਰਵਾ ਕੇ ਫਿਰ ਇੱਥੋਂ ਮਿਲਾਂਗੇ ਜਦੋਂ ਗਿੱਦੜ ਦੀ ਮੌਤ ਆਉਂਦੀ ਆ ਨਾ ਉਦੋਂ ਪਿੰਡ ਵੱਲ ਨੂੰ ਭੱਜਦਾ ਇਹਦੀ ਹੁਣ ਮੌਤ ਜਿਹੜੀ ਆ ਨੇੜੇ ਵਾਜਾਂ ਮਾਰਦੀ ਪਤਾ ਨਹੀਂ ਕਿਹੜੇ ਸਿੰਘ ਦੇ ਨੇ ਸੇਵਾ ਕਰ ਦੇਣੀ ਕਿਹੜੇ ਸਿੰਘ ਨੇ ਸੇਵਾ ਕਰ ਦੇਣੀ ਇਹਦੀ ਕਿਉਂਕਿ ਕਿੰਨਾ ਕੁ ਚਿਰ ਤੱਕ ਕਿਹੜੀ ਕੌਮ ਆ ਜਿਹੜੀ ਇਸ ਤਰ੍ਹਾਂ ਜਰ ਸਕੂਗੀ ਇਹ ਸੇਵਾ ਸੱਚੇ ਪਾਤਸ਼ਾਹ ਨੇ ਪਤਾ ਨਹੀਂ ਕਿਤੋਂ ਲੈ ਲੈਣੀ ਮੈਂ ਅੱਗੇ ਬੇਨਤੀ ਕੀਤੀ ਤੁਹਾਡੇ ਮੀਡੀਆ ਦੇ ਰਾਹੀਂ ਕਿ ਜਿਸ ਤਰ੍ਹਾਂ ਹੁਣ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਬੇਅਬਦੀਆਂ ਦਾ ਦੌਰ ਫਿਰ ਇੰਨਾ ਚਲਾਇਆ ਕਿਉਂਕਿ ਸਰਕਾਰਾਂ ਸਮੇਂ ਸਮੇਂ ਜਦੋਂ ਵੋਟਾਂ ਨੇੜੇ ਆਉਂਦੀਆਂ ਉਦੋਂ ਹੀ ਸਭ ਕੋਲ ਬੇਅਬਦੀਆਂ ਦਾ ਮਾਹੌਲ ਜਿਹੜਾ ਪੈਦਾ ਹੁੰਦਾ ਆ ਅਤੇ ਕੀਤਾ ਜਾ ਰਿਹਾ ਅਤੇ ਮੈਂ ਬੇਨਤੀ ਕਰਦਾ ਹਾਂ ਕਿ ਜਿੱਥੇ ਵੀ ਸੰਸਾਰ ਭਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਪੰਜਾਬ ਤੋਂ ਬਾਹਰ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਬਦੀ ਬਾਰੇ ਕੋਈ ਸੋਚਦਾ ਆ ਉਹਨਾਂ ਨੂੰ ਵੀ ਦਾਸ ਦਾ ਮੈਸੇਜ ਆ ਕਿ ਜਿੱਥੇ ਵੀ ਕੋਈ ਗੁਰੂ ਦਾ ਸਿੱਖ ਹੋਵੇ ਜਿੱਥੇ ਇਹੋ ਜਿਹਾ ਗੁਰੂ ਨਿੰਦਕ ਗੁਰੂ ਦੀ ਬੇਅਬਦੀ ਦਾ ਦੁਖੀ ਕੋਈ ਹੋਵੇ ਤਾਂ ਉਹਨੂੰ ਉੱਥੇ ਸੋਧਾ ਸਾਨੂੰ ਲਾਉਣਾ ਚਾਹੀਦਾ ਕਿਉਂਕਿ ਪ੍ਰਸ਼ਾਸਨ ਦੇ ਬਹੁਤਾ ਚਿਰ ਸਾਨੂੰ ਆਸ ਨਹੀਂ ਰੱਖਣੀ ਚਾਹੀਦੀ ਗੁਰੂ ਗ੍ਰੰਥ ਸਾਹਿਬ ਦੇ ਜਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਖਿਲਾਫ਼ ਬਿਆਨਬਾਜ਼ੀ ਕੀਤੀ ਜਾ ਰਹੀ ਆ ਉੱਥੇ ਹੀ ਸੁਦੀਪ ਸੂਰੀ ਵੱਲੋਂ ਕਿਸਾਨਾਂ ਦੇ ਖਿਲਾਫ਼ ਵੀ ਅੱਜ ਕੱਲ੍ਹ ਬਿਆਨਬਾਜ਼ੀ ਕੀਤੀ ਜਾ ਰਹੀ ਕਿ ਕਿਸਾਨ ਜਿਹੜੇ ਬੈਠੇ ਨੇ ਉੱਥੇ ਖਾਲਸਾ ਦੇ ਵਿੱਚ ਵੇਖੋ ਮੈਂ ਪਹਿਲਾਂ ਬੇਨਤੀ ਕੀਤੀ ਸੀ ਕਿ ਸੂਰੀ ਦੇ ਵਿੱਚੋਂ ਇਨਸਾਨੀਅਤ ਮਰ ਚੁੱਕੀ ਆ ਕਿਸਾਨ ਇਕੱਲਾ ਸਿੱਖ ਹੀ ਨਹੀਂ ਗਾ ਕਿਸਾਨ ਪੰਜਾਬ ਦਾ ਹੀ ਨਹੀਂ ਗਾ ਕਿਸਾਨ ਵੇਖੋ ਦਾਸ ਨੂੰ ਤਕਰੀਬਨ 7 ਮਹੀਨੇ ਤੋਂ ਉੱਥੇ ਅਸੀਂ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਸੇਵਾ ਨਿਭਾ ਰਹੇ ਹਾਂ ਜਿੱਥੇ ਮੈਡੀਕਲ ਕੈਂਪ ਚੱਲ ਰਿਹਾ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਖਾਲਸਾ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਉਹਨਾਂ ਦੀ ਰਹਿਨਮਾਈ ਹੇਠ ਮੈਡੀਕਲ ਕੈਂਪ ਚੱਲ ਰਹੇ ਨੇ ਉਹ ਇਕੱਲੇ ਸਿੱਖਾਂ ਵਾਸਤੇ ਨਹੀਂ ਉੱਥੇ ਗੁਜਰਾਤ ਦੇ ਸਿੱਖ ਬੈਠੇ ਨੇ ਉੱਥੇ ਬੰਗਾਲ ਦੇ ਬੈਠੇ ਨੇ ਉੱਥੇ ਹਰਿਆਣੇ ਦੇ ਸਾਡੇ ਨਾਲ ਭਾਈਚਾਰਕ ਸਾਂਝ ਹਰਿਆਣੇ ਦੀ ਬਹੁਤ ਜ਼ਿਆਦਾ ਸਾਡੇ ਨਾਲ ਉੱਥੇ ਬੈਠੇ ਨੇ ਅਤੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਜਾਂ ਇਹ ਸੂਰੀ ਦਾ ਇਹ ਸੁਭਾਅ ਬਣ ਗਿਆ ਕਿ ਸਿੱਖਾਂ ਨੂੰ ਟਾਰਗੇਟ ਕਰਕੇ ਜਾਂ ਕਿ ਸਿੱਖਾਂ ਨੂੰ ਹੀ ਕਿਸਾਨ ਸਮਝੀ ਜਾਂਦਾ ਹੈ ਇਹਨੇ ਬਾਂਦਰ ਨੇ ਉੱਥੇ ਜਾ ਕੇ ਵੇਖਿਆ ਹੋਵੇ ਜਾ ਕੇ ਉੱਥੇ ਵੇਖੇ ਉੱਥੇ ਸਵਰਗ ਚੱਲਣ ਡਿਆ ਆ ਉੱਥੇ ਗੁਰੂ ਨਾਨਕ ਪਾਤਸ਼ਾਹ ਦੀ ਰਹਿਮਤ ਵਰਤ ਰਹੀ ਆ ਕਿਉਂਕਿ ਉੱਥੇ ਇਕੱਲਾ ਕਿਸਾਨ ਪੰਜਾਬ ਦਾ ਹੀ ਨਹੀਂ ਗਾ ਹਰਿਆਣੇ ਦਾ ਕਿਸਾਨ ਜਿਹੜਾ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਦਿਨ ਰਾਤ ਸੇਵਾ ਦੇ ਵਿੱਚ ਜੁਟਿਆ ਹੋਇਆ ਉੱਥੇ ਧਰਨੇ 'ਤੇ ਬੈਠੇ ਹਾਂ ਉੱਥੇ ਅਸੀਂ ਜਿਹੜਾ ਸੰਘਰਸ਼ ਸੰਯੁਕਤ ਮੋਰਚੇ ਦੀ ਰਹਿਨਮਾਈ ਹੇਠ ਕਰ ਰਹੇ ਹਾਂ ਉੱਥੇ ਹੀ ਜੇ ਦੂਜੇ ਸੂਬਿਆਂ ਤੋਂ ਬੰਗਾਲ ਤੋਂ ਕਿਸਾਨ ਵੇਖੋ ਕਿੰਨੇ ਆਏ ਆ ਰਾਜਸਥਾਨ ਤੋਂ ਕਿੰਨੇ ਆਏ ਯੂਪੀ ਤੋਂ ਕਿੰਨੇ ਆਏ ਨੇ ਇਹ ਸਾਰੇ ਇਹ ਕਿਉਂਕਿ ਸੂਰੀ ਦੇ ਸਮਝਣ ਦਾ ਫਰਕ ਹੈ ਮੈਂ ਅੱਗੇ ਬੇਨਤੀ ਕੀਤੀ ਇਹ ਸੂਰੀ ਇਨਸਾਨੀਅਤ ਨੂੰ ਭੱਜ ਚੁੱਕਾ ਇਨਸਾਨੀ ਕੰਮ ਨਹੀਂ ਕਰਦੀ ਜਿੰਨਾ ਚਿਰ ਪਰਚਾ ਦਰਜ ਕਰਕੇ ਗ੍ਰਿਫਤਾਰ ਨਹੀਂ ਕੀਤਾ ਜਾਂਦਾ
उधर इस संबंधी पुलिस के आला अधिकारियों का कहना है कि सुधीर सूरी के वालों एक वीडियो वायरल की गई थी जिस संबंधी पुलिस वालों कार्रवाई करद मामला दर्ज कर लिया गया। जल्द ही बनती कार्रवाई अमल में लिया जाएगी। एक वीडियो जी वायरल हुई थी मिस्टर सुधीर सूरी वालों, तो उस वीडियो दे संबंधित ये लोग इतने इकट्ठे हुए थे भी उन्होंने मुताबिक बनती कानूनी कार्रवाई की जाए। इन्होंने सुधीर सूरी का रेसीडेंट जोड़ा वो घराव कर कोशिश की सी। असी इन्हों आश्वासन भी दिता भी ये जो मामला कमिश्नरेट पुलिस न संबंधित है अमृतसर न, तो वह बकायदा यदि जी कानून मुताबिक यदि कार्रवाई की जाएगी। उन्होंने बी डिवीजन थाने मुताबिक मुतलका एफ आई आर दर्ज कर ली है और अगलेरी कार्रवाई कानून मुताबिक की जाएगी। ये जी 295 ए लगी है, 157 ए लगी है, 506 लगी है, 67 बी आई टी एक्ट लगी है। इन्होंने तरह पैसा दर्ज बिल्कुल जी कानून मुताबिक अगली कार्रवाई हुई है जी। आवाजी कम टीवी अमृतसर तो पत्रकार सुनील कुमार की रिपोर्ट।